ਕਮਲਜੀਤ ਜੀ ਕੀ ਹਾਲ ਹੈ ਤੁਹਾਡਾ? ਠੀਕ ਹੈ ਜੀ। ਤੁਸੀਂ ਆਪਣੀ ਇੰਟਰੋਡਕਸ਼ਨ ਦਿਓਗੇ, ਕਿੱਥੋਂ ਆਏ ਹੈ? ਕੈਨੇਡਾ ਤੋਂ ਰਿਮੋਟ ਤੋਂ ਆਈ। ਓਕੇ, ਤੇ ਤੁਹਾਨੂੰ ਆਪਰੇਸ਼ਨ ਕੀਤਿਆਂ 2 ਹਫ਼ਤੇ ਹੋ ਗਏ? ਹਾਂਜੀ। ਕਿੱਦਾਂ ਫੀਲ ਕਰਦੇ ਤੁਸੀਂ 2 ਹਫ਼ਤੇ 'ਚ? ਬਿਲਕੁਲ ਠੀਕ। ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ? ਤੁਸੀਂ ਪਰਸੋਂ ਚਲੇ ਜਾਣਾ। ਨਹੀਂ, ਕੋਈ ਪ੍ਰੋਬਲਮ ਨਹੀਂ। ਕਿੰਨਾ ਭਾਰ ਘਟਾਇਆ ਤੁਸੀਂ 2 ਹਫ਼ਤੇ 'ਚ? ਮੇਰਾ 4.5 ਕਿਲੋ ਘੱਟ ਗਿਆ। ਤੇ ਕੋਈ ਖਾਣ ਪੀਣ 'ਚ ਤੰਗੀ ਨਹੀਂ ਆਉਂਦੀ? ਨਹੀਂ। ਤੁਸੀਂ ਉੱਥੇ ਕੀ ਕੰਮ ਕਰਦੇ ਹੋ? ਮੈਂ ਉੱਥੇ ਵੇਅਰ ਹਾਊਸ 'ਚ ਕਰਦੀ ਹਾਂ, ਲਾਈਕ ਸ਼ਿਪਿੰਗ ਐਂਡ ਰਿਸੀਵਿੰਗ। ਓਕੇ, ਤੁਹਾਡੇ ਹਸਬੈਂਡ? ਉਹ ਵੀ ਸ਼ਿਪਿੰਗ ਐਂਡ ਰਿਸੀਵਿੰਗ ਉਹ ਡਿਫਰੈਂਟ ਵੇਅਰ ਹਾਊਸ 'ਚ ਕਰਦੇ। ਚਲੋ, ਜਾ ਕੇ ਤੁਸੀਂ ਕੰਮ ਆਪਣਾ ਸਟਾਰਟ ਕਰ ਦੇਣਾ ਹੁਣ 2-4 ਦਿਨ ਦੇ ਵਿੱਚ। ਹਾਂਜੀ। ਤੇ ਜੇ ਤੁਹਾਡੇ ਕਿਸੇ ਨੇ ਸਲਾਹ ਲੈਣੀ ਹੋਵੇ ਇਸ ਆਪਰੇਸ਼ਨ ਬਾਰੇ, ਤੁਸੀਂ ਉਹਦਾ ਨੰਬਰ ਦੱਸ ਸਕਦੇ ਹੋ ਕਿਸੇ ਨੂੰ? ਹਾਂਜੀ। ਇਸ ਵੇਲੇ ਤੁਹਾਨੂੰ ਕਾਲ ਕਰਨ? ਮੈਨੂੰ ਐਨੀ ਟਾਈਮ ਕਰ ਸਕਦੇ ਕਿਉਂਕਿ ਮੇਰੇ ਕੋਲ 2 ਜੌਬਸ ਹਨ। ਮੈਂ ਦੋਨੋਂ ਜੌਬਾਂ ਮੇਰਾ ਅਪ ਐਂਡ ਡਾਊਨ ਸਾਈਕਲ ਹੈ। ਓਕੇ, ਨੰਬਰ ਕੀ ਤੁਹਾਡਾ? 7029733115। ਐਂਡ ਤੁਹਾਨੂੰ ਪਤਾ ਹੀ ਹੈ, ਤੁਹਾਨੂੰ ਅਸੀਂ ਜਿਹੜੇ ਵਿਟਾਮਿਨਸ ਤੁਹਾਨੂੰ ਪ੍ਰਸਕ੍ਰਾਈਬ ਕਰਦੇ ਹੋ, ਤੁਸੀਂ ਲਾਈਫ ਨੂੰ ਜ਼ਰੂਰ ਲੈਣੇ ਹੈ। ਹਾਂਜੀ। ਚੰਗੀ ਪ੍ਰੋਟੀਨ ਵਾਲੀ ਡਾਈਟ ਲੈਣੀ ਹੈ। ਹਾਂਜੀ। ਕੁਛ ਨਾ ਕੁਛ ਆਪਣਾ ਵਰਕਆਊਟ ਵੀ ਬਾਡੀ ਦਾ ਕਰਨਾ ਜ਼ਰੂਰੀ ਹੈ। ਹਾਂਜੀ। ਕਿਉਂਕਿ ਵੇਟ ਲਾਸ ਹੋਣ ਤੋਂ ਬਾਅਦ ਮੇਨਟੇਨ ਕਰਨਾ ਆਪਣੇ ਹੱਥ 'ਚ ਹੈ। ਹਾਂਜੀ। ਜੇ ਆਪਾਂ ਵੱਧ ਤੋਂ ਘੱਟ ਖਾਵਾਂਗੇ ਜਾਂ ਸਪਲੀਮੈਂਟ ਨਹੀਂ ਲਵਾਂਗੇ, ਐਕਸਰਸਾਈਜ਼ ਨਹੀਂ ਕਰਾਂਗੇ, ਹਾਂਜੀ। ਤਾਂ ਪ੍ਰੋਬਲਮ ਆ ਸਕਦੀ ਹੈ। ਹਾਂਜੀ। ਠੀਕ ਹੈ। ਹਾਂਜੀ। ਓਕੇ ਜੀ, ਥੈਂਕ ਯੂ।